टॉपिक नारी डायस्पोरा ते पंजाबी लोकधारा नाल संबंधित है। मैं इहदे विचों बहुतियां उदाहरणां ने जिहड़ियां उह कट्टियां ने, कोशिश कर रही हां कि उसनूं ब्रेक करके पढ़ लिया जावे। मैं अपनी गल पंजाबी लोक साहित चों दो काव्य तुकां नाल शुरू करना चाहुंदी हां। सच दे बचन विच पेड़े पे जम्मी जाई तेरे बाबला, मेरा रिजक बगाने खेड़े बे जम्मी जाई तेरे बाबला। रब दे सचन विच कह रब सच दे बचन विच कहंदे, तियां की बनाईया राम ने पुत अपने टिकाने रहंदे बे तियां की बनाईया राम ने। ए दोवें टुकां तिन अटल सच्चाईयां दे रूप सुरवाउंदियां हन। औरत होना तकलीफ दे है, जिथे जमदी है उत्थे सारी उम्र दा रिजक उस नूं प्राप्त नहीं। इस रिजक लई बगाने खेड़े जाण दा प्रचलन साडी बणत दा हिस्सा है। कुल मिला के जद्दी टिकाने तो प्रवास जिथे डायस्पोरा पंजाबी समाज विच औरत दी होनी है। उंज तां समुची पंजाबी लोकधारा विच मनुख यात्री है, सफर ते है ते चलायमान है। इस यात्रा दा आरंभ ना जन्म नाल आरंभ हुंदा है ते ना इस दा खात्मा मौत नाल हुंदा है। ये यात्रा असल विच अपने असल टिकाने वल चाला है, जिसका कोई पड़ा अंतम नहीं। हर टिकाणा किसी अगले टिकाने विच बदलता नजर आउंदा है। मौत नाल इक पड़ा खत्म जरूर हुंदा है, जिथों दूजे दी यात्रा आरंभ हो जाती है। आवागमन दे चक्कर विच 84 लाख जूनियां भोगदा तुरिया रहिंदा है। हर जूनी विच पिछली जून दे कर्म हंडाउंदा अगली जून दी तैयारी करदा रहिंदा है। पुराने जन्मा ग्रहां संबंधा तो टुट के जदों मनुखा जन्म धारदा है ता इत्थे भी प्रलब्ध अपना रोल निभाउंदी दिसदी है। जिहड़ी देह उस नूं मिली है ओह भी पंजाबी लोकधारा अनुसार किसे इक रूप विच स्थिर नहीं रहिंदी। साडी लोकधारा इस नूं 10 रूपांतरणां विचों लंघदी देखदी है। बंदिया तेरिया दस दहियां त्यों देह दर देह रूपांतरित हुंदा मनुख मनुखी जूनी विचों गुजर जांदा है जां किसे होर पर लोक नूं सुधार जांदा है। क्यों असीं समझ सकदे हां कि मौत इस यात्रा दा अंत नहीं बल्कि इस जूनी चों गुजरना ते किसे होर लोक नूं सुधारना ही पहले पड़ा दी समाप्ति है, गति विच ही उसकी मुक्ति है। इउं बिना शक इक यात्री ते प्रवास दा अनुभव पंजाबी लोक मन दा सरमाया है। पंजाबी लोकधारा ते इतिहास इस प्रवास नूं दुखां दे नाल नाल विकास ते समग्रता नाल जोड़दे वी दिसदे हन। नानक नाल संबंधित साखी जिस विच नानक चंगे लोकां नूं आखदा है उजड़ जाओ ते बुरिआं नूं टिके रहिण दा वरदान दिंदा है। पंजाब दी लोकधारा विच पई साखी दे अंतरनिहित प्रवास दे इक सार्थ पक्ष नूं उजागर हुंदिआं देखिआ जा सकदा है। चंगे लोकां ने अपनी चंगियाई लै के फैलणा है। चंगियाई दे फैलाउ विच ही मनुखता दा भला है। महिंदर सिंह रंधावा अपनी पुस्तक आउट ऑफ द एशेज विच दसदे हन कि पाकिस्तान नूं उजड़ के आए अगां वधू किसानां ने इधरले पंजाब दी उस धरती दे उन्हां इलाकिआं नूं वी भाग ला दित्ते जिथे पहलां कुछ नहीं सी उगदा। पंजाबी लोकधारा भौतिक तराकल ते मनुख दे प्रवास दे कई कारणां नूं व्यक्त करदी दिसदी है, जिन्हां विचों ज्ञान लई, रुजगार लई, योग्यता लई, सजा वजों देश निकाले लई, मन इच्छत फल पाउण लई, कुदरती आफतां लई करके जां किसे समग्र वातावरण लई। पर जिहड़े प्रवास दी असीं गल करनी है ओह उपरोक्त सारे कारणां नालों वखरा ते अनोखा है। पंजाबी लोकधारा दी प्रमुख वनगी लोक साहित औरत दीआं जिहड़ियां प्रमुख भावनावां दी तर्जमानी करदी है, उन्हां चों प्रमुख औरत दा ओह दर्द है जो अपने पेके नालों टुटण दा है, नवी थां दीआं दुशवारियां दा है ते इस दर्द दी तह विच विआह दी रीत है जो सारी उम्र उसनूं दो संसारां दे दबंध विच उलझाई रखदी है। पंजाबी सभ्याचार पिता पुरखी समाज दी तर्जमानी करदा है। पिता पुरखी समाजां दी विआह अते जायदाद दी संस्था औरत दी होणी लई प्रवास मिथ दिंदी है। विआह संस्था अनुसार ही धी दा प्रवास लाजमी हो जांदा है क्यों जो इस समाज विच मर्द जायदाद दा हक रखदा है अते उसदा अगला वारस उसदा पुत्र ही हो सकदा है। वारस दी इस लोड लई औरत विआह के लियाउणी लाजमी है। इस तरह वारस दी उत्पत्ति लई औरत दा मर्द दे घर आउणा जदों लाजमी है, भावें ओह विआह के लियांदी जावे, उधार के लियांदी जावे, खरीद के लियांदी जावे, चल लुट खो के लियांदी जावे, हर हालत विच निश्चित है कि औरत नूं अपना टिकाणा छड्डणा पैणा है। महान कोश अनुसार विआह दे अर्थ लै जाण दी किरिया दे हन अते टिकाणिओं टुटण दा इह दर्द उस नूं औरत नूं ना केवल लोक गीतां दी सिरजणकारी वल तोरदा है बल्कि उसदे प्रवास ते दर्द दी वन सुवनता वाले वस्तु वजों कला विच लैंदा वी दिसदा है। लोक गीतां, लोक कहानियां, खाणा आदि लोक साहित विच इस दर्द दी पेशकारी नूं अनुभव कीता जा सकदा है अते बहुतियां रीतां रस्मां दे आर पार फैलिया वी देखिया जा सकदा है। इस तरह अकल ते असीं समझ सकदे हां कि औरत ही क्यों बहुते लोक गीतां दी सिरजणहारी है। समुची लोकधारा विच धन
लेख व्या मुकलावा दाज पत्तन प्रदेश प्रदेश लाम पेके सौरे देश प्रदेश कूंज खट जोगी ਅਤੇ ਗੁਜਰੀ ਕੁਝ ਅਜਿਹੇ ਸ਼ਬਦ ਹਨ ਜੋ ਔਰਤ ਦੇ ਪ੍ਰਵਾਸ ਦੀਆਂ ਬਹੁਤ ਅਰਥੀ ਪਰਤਾਂ ਨੂੰ ਉਜਾਗਰ ਕਰਦੇ ਦਿਸਦੇ ਹਨ। ਜਨਮ ਤੋਂ ਹੀ ਔਰਤ ਪਰਾਇਆ ਧਨ ਹੈ, ਉੱਠਦੀ ਬਹਿੰਦੀ ਦੇ ਮਨੋਂ ਉਸਦੇ ਮੂੰਹੋਂ ਹੋਂਕੇ ਵਜੋਂ ਜੋ ਗੱਲ ਨਿਕਲਦੀ ਹੈ ਉਹ ਹੈ ਚੱਲ ਵੇ ਮਨਾ ਬਗਾਨਿਆਂ ਧਨਾ ਕਾਹਨੂੰ ਪ੍ਰੀਤਾਂ ਚੜੀਆਂ ਉੜ ਕੇ ਇੱਥੋਂ ਚੱਲਣਾ ਇੱਕ ਦਿਨ ਕਬਰਾਂ ਉਲੀਕਣ ਖੜੀਆਂ। ਜਿਸ ਬਾਬਲ ਦੇ ਘਰ ਉਹ ਜੰਮੀ ਹੈ ਉੱਥੇ ਉਹ ਅਮਾਨਤ ਹੈ ਕਿਸੇ ਹੋਰ ਘਰ ਦੀ, ਪਰਾਇਆ ਧਨ ਹੈ ਜੋ ਦਾਨ ਕੀਤਾ ਜਾਣਾ ਹੈ। ਸਹੁਰਾ ਘਰ ਵੀ ਉਸਦਾ ਆਪਣਾ ਨਹੀਂ, ਸਾਰੀ ਉਮਰ ਉੱਥੇ ਉਹ ਬਗਾਨੀ ਧੀ ਹੀ ਰਹਿੰਦੀ ਹੈ। ਉਸਦਾ ਇਹ ਪਰਾਏਵਾਸ ਰਹਿਣਾ ਉਸਦੇ ਪ੍ਰਵਾਸ ਦੀ ਵੇਦਨਾ ਨੂੰ ਹੋਰ ਵੀ ਤਿੱਖਾ ਕਰਦਾ ਹੈ। ਕੁੜੀ ਦੇ ਵਿਆਹ ਤੇ ਗਾਏ ਜਾਂਦੇ ਬਹੁਤੇ ਗੀਤ ਜਿਨ੍ਹਾਂ ਦਾ ਨਾਮਕਰਨ ਸੁਹਾਗ ਵਜੋਂ ਕੀਤਾ ਜਾਂਦਾ ਹੈ ਆਪਣੇ ਆਪ ਵਿੱਚ ਅਰਥਪੂਰਨ ਹਨ। ਵਿਆਹ ਦੀ ਤਿਆਰੀ ਦੌਰਾਨ ਗਾਏ ਜਾਂਦੇ ਇਹ ਗੀਤ ਉਸਦੇ ਭਵਿੱਖ ਵਿਚਲੇ ਪ੍ਰਵਾਸ ਨੂੰ ਦਰੜਾਉਂਦੇ ਹਨ। ਨਿੱਕੀ ਜਿਹੀ ਸੂਈ ਵੱਟਵਾਂ ਧਾਗਾ ਤੂੰ ਕਿਉਂ ਬਿਜੀ ਹੋ ਰਹੀ ਹੈ, ਬਾਬਲ ਮੇਰੇ ਕਾਜ ਰਚਾਇਆ ਮੈਂ ਪਰਦੇਸਨ ਹੋ ਰਹੀ ਹਾਂ। ਉਹ ਇਸ ਪ੍ਰਵਾਸ ਦੇ ਵਿਖੜੇ ਪੈਂਡੇ ਦੇ ਭੈ ਅਤੇ ਰੋਮਾਂਚ ਨੂੰ ਕੁੜੀ ਦੇ ਮਨ ਵਿੱਚ ਭਰਦੇ ਚਲੇ ਜਾਂਦੇ ਹਨ ਅਤੇ ਕੁੜੀ ਖੁਦ ਹੀ ਹੌਲੀ ਹੌਲੀ ਕਦੇ ਇਸ ਪ੍ਰਵਾਸ ਲਈ ਤਤਪਰ ਨਜ਼ਰ ਆਉਂਦੀ ਹੈ। ਕਹਿੰਦੀ ਹੈ ਦੇਹ ਵੇ ਬਾਬਲਾ ਉਸ ਘਰੇ ਜਿੱਥੇ ਸੱਸ ਭਲੀ ਪ੍ਰਧਾਨ ਹੋਵੇ, ਉਹ ਆਪਣੇ ਆਪ ਸੁਪਨੇ ਸੱਜਣੇ ਸ਼ੁਰੂ ਕਰ ਦਿੰਦੀ ਹੈ ਅਤੇ ਕਦੇ ਬਾਬਲ ਦੇ ਘਰ ਰਹਿ ਜਾਣ ਲਈ ਤਰਲੇ ਵੀ ਕਰਦੀ ਹੈ। ਬਹੁਤ ਸਾਰੇ ਸੁਹਾਗ ਨੇ ਮੈਨੂੰ ਰੱਖ ਲੈ ਵੇ ਬਾਬਲਾ ਅੱਜ ਦੀ ਰਾਤ ਉਧਾਰੀ, ਇਸ ਤਰ੍ਹਾਂ ਦੇ ਤਰਲੇ ਨੇ। ਮੁਕਲਾਵਾ ਪੰਜਾਬੀ ਵਿਆਹ ਵਿੱਚ ਉਸ ਨੂੰ ਰਸਮ ਰਹੀ ਹੈ ਜਿੱਥੇ ਧੀ ਨੇ ਅਗਲੇ ਘਰ ਪੱਕੇ ਰੂਪ ਵਿੱਚ ਵਸ ਜਾਣ ਲਈ ਤੁਰ ਜਾਣਾ ਹੈ। ਸੋ ਯੂੰ ਧੀ ਪਰਾਇਆ ਧਨ ਹੈ, ਅਮਾਨਤ ਹੈ, ਆਪਣੇ ਆਪ ਵਿੱਚ ਮਾਲਕ ਨਹੀਂ। ਇਸ ਧਨ ਨੇ ਸਫ਼ਰ ਕਰਨਾ ਹੈ, ਪਰ ਕਿੱਥੇ ਜਾਣਾ ਹੈ, ਕਿਹੋ ਜਿਹੇ ਘਰ ਜਾਣਾ ਹੈ, ਉਸ ਲਈ ਸਭ ਕੁਝ ਅਨਿਸ਼ਚਿਤ ਹੈ ਪਰ ਲਾਜ਼ਮੀ ਹੈ। ਇਹੋ ਉਸਦੇ ਲੇਖ ਹਨ, ਇਹੋ ਉਸਦੀ ਹੋਣੀ ਹੈ ਜਿਸ ਨੂੰ ਉਸਨੇ ਮਨ ਮਾਰ ਕੇ ਭੋਗਣਾ ਹੈ। ਲਿਖੀਆਂ ਲੇਖ ਦੀਆਂ ਭੋਗ ਮਨਾ ਚ ਤਲਾ ਕੇ ਪ੍ਰੀਤਾਂ ਜੜ ਕੇ ਬਹਿ ਜਾਣਾ ਉਸਦੀ ਜ਼ਿੰਦਗੀ ਦਾ ਹਿੱਸਾ ਨਹੀਂ। ਭੋਵੇਂ ਟਿਕਾਣਿਆਂ ਟੁੱਟਣ ਦਾ ਦਰਦ, ਬੇਗਾਨਗੀ, ਉਪਰੀ ਥਾਂ ਦੀ ਵੇਦਨਾ ਸਾਰੀ ਉਮਰ ਉਸਦੀ ਜ਼ਿੰਦਗੀ ਦਾ ਹਿੱਸਾ ਬਣੇ ਰਹਿੰਦੇ ਹਨ। ਇਹ ਪ੍ਰਵਾਸ ਦਰਿਆ ਪਾਰ ਹੈ, ਦੂਰ ਦੇਸ਼ ਹੈ, ਜਿੱਥੋਂ ਧੀ ਦਾ ਆਉਣਾ ਜਾਣਾ ਸੁਖਾਲਾ ਨਹੀਂ, ਉੱਥੇ ਭਰਾ ਹੀ ਨੀਲਾ ਘੋੜਾ ਵਿਗੜ ਕੇ ਜਾ ਸਕਦਾ ਹੈ। ਉਹ ਜਾਣਦੀ ਹੈ ਕਿ ਜਿਹੜੇ ਭਰਾ ਆਪਣੀਆਂ ਭੈਣਾਂ ਨੂੰ ਮਿਲਣ ਜਾਣਾ ਚਾਹੁੰਦੇ ਹਨ, ਉਹਨਾਂ ਲਈ ਇਸ ਦੂਰ ਦੇਸ਼ ਜਾਣਾ ਵੀ ਸਹਿਜ ਹੈ। ਇਸੇ ਕਰਕੇ ਵਿੜਿਆਉਂਦੀ ਹੈ ਬਹੁਤਾ ਚਾਰ ਦੀ ਭੈਣਾਂ ਨੂੰ ਮਿਲਾਉਣ ਦੇ ਸਰਵਣ ਵੀਰ ਕੁੜੀਓ। ਜੇ ਨਹੀਂ ਆਉਂਦੇ ਤਾਂ ਦਰਦਾਂ ਮਾਰੀ ਵਿਜੋਗਣ ਪੰਛੀਆਂ ਹੱਥ ਸੰਦੇਸ਼ ਭੇਜਦੀ ਹੈ, ਪੰਛੀ ਜੋ ਹੱਦਾਂ ਬੰਨਿਓਂ ਪਾਰ ਉੱਡ ਸਕਦੇ ਹਨ। ਕਾਵਾਂ, ਚਿੜੀਆਂ, ਕਬੂਤਰ, ਤੋਤੇ, ਮੋਰ ਪੰਛੀ ਹਨ ਜਿਨ੍ਹਾਂ ਦੇ ਹੱਥ ਪ੍ਰਵਾਸ ਕੱਟਦੀ ਹੈ। ਔਰਤ ਲੋਕ ਗੀਤਾਂ ਵਿੱਚ ਬਾਬਲ ਦੇ ਦੇਸ਼ ਨੂੰ ਸੁਨੇਹਾ ਦਿੰਦੀ ਭੇਜਦੀ ਰਹਿੰਦੀ ਹੈ। ਔਰਤ ਦੁਆਰਾ ਸਿਰਜੇ ਗਏ ਲੋਕ ਗੀਤਾਂ ਵਿੱਚੋਂ ਹੀ ਸ਼ਬਦਾਂ ਦੇ ਕੁੱਝ ਵਿਰੋਧੀ ਜੁੱਟ ਪ੍ਰਾਪਤ ਹੁੰਦੇ ਹਨ ਜੋ ਇਸ ਸੰਦਰਭ ਵਿੱਚ ਮਹੱਤਵਪੂਰਨ ਹਨ। ਬਾਬਲ ਸਹੁਰਾ, ਮਾਂ ਸੱਸ, ਭਰਜਾਈ ਨੰਦ, ਪੇਕਾ ਸਹੁਰਾ, ਦੇਸ਼ ਪ੍ਰਦੇਸ਼, ਪਾਰ ਪਾਰ। ਸੋ ਪੇਕੇ ਕਿਸ ਧਰਮੀ ਬਣਾਏ, ਗਲੀਆਂ ਵਿੱਚ ਦੁੜੰਗੇ ਲਾਏ, ਪੇਕੇ ਮੋਤੀ ਚੂਰ ਦੇ ਲੱਡੇ ਲੱਡੂ ਜਿਹੜੇ ਖਾਏ, ਸੋਈ ਲਲਚਾਏ, ਸਹੁਰੇ ਕਿਸ ਪਾਪੀ ਬਣਾਏ, ਉੜਦੇ ਘੌਰ ਪਿੰਜਰੇ ਪਾਏ, ਸਹੁਰੇ ਨਿਰੇ ਬੂਰ ਦੇ ਲੱਡੂ ਜਿਹੜਾ ਖਾਏ, ਸੋਈ ਪਛਤਾਏ। ਸੋ ਮੈਂ ਇੱਥੇ ਜੁੱਟ ਦੀ ਐਗਜ਼ਾਮਪਲ ਦੇ ਰਹੀ ਹਾਂ। ਇਸ ਪ੍ਰਵਾਸ ਨੇ ਉਸਨੂੰ ਜੱਦੀ ਟਿਕਾਣੇ ਨਾਲੋਂ ਤੋੜ ਸਹੁਰੇ ਰਹਿਣਾ ਨਿਸ਼ਚਿਤ ਕਰ ਦਿੱਤਾ ਹੈ। ਇਹ ਨਹੀਂ ਕਿ ਸਹੁਰੇ ਉਸਦੇ ਸਿਰਫ ਦੁੱਖਾਂ ਦਾ ਕਾਰਨ ਹੈ, ਬਲਕਿ ਇਹ ਸਹੁਰੇ ਹੀ ਉਹ ਥਾਂ ਹੈ ਜਿੱਥੇ ਉਸਦੀ ਜਵਾਨੀ ਨੇ ਚਲੋ ਸਹਿਤ ਦਿਸਣਾ ਹੈ। ਇਹ ਹੀ ਉਹ ਥਾਂ ਹੈ ਜਿੱਥੇ ਸੱਜਣ ਪਵਣ ਦਾ ਉਸਨੂੰ ਪੂਰਨ ਹੱਕ ਹੈ। ਬਣ ਬਣ ਨਿਕਲ ਸਰੀਰਾ, ਇਹ ਪਿੰਡ ਸਹੁਰਿਆਂ ਦਾ, ਜਦਕਿ ਪੇਕੇ ਸਿਰਫ ਪੇਕਿਆਂ ਦੇ ਪਿੰਡ ਕੁੜੀਏ, ਧਾਰੀ ਬੰਨ ਸੁਰਮਾਨਾ ਪਾਈਏ। ਔਰਤ ਦਾ ਪੇਕਿਓ ਪ੍ਰਵਾਸ ਨਿਸ਼ਚੇ ਹੀ ਦੁਖਦਾਈ ਹੈ ਤੇ ਇਹ ਪੇਕਾ ਡਾਇਸਪੋਰਾ ਦੇ ਮੂਲ ਯੂਹ ਦੀ ਟਿਕਾਣੇ ਵਾਂਗ ਸਾਰੀ ਉਮਰ ਉਸਦੀ ਪਿੱਛੇ ਖਿੱਚ ਤੇ ਸਮਰਤੀ ਦਾ ਕਾਰਨ ਬਣਿਆ ਰਹਿੰਦਾ ਹੈ। ਰਿਸ਼ਤੇ ਅੰਗ ਸਾਖ, ਸਖੀ ਸਹੇਲੀਆਂ ਦੇ ਥਾਵਾਂ ਨਾਲ ਟੁੱਟ ਕੇ ਜਦੋਂ ਸਹੁਰਿਆਂ ਦੇ ਦੇਸ਼ ਪਹੁੰਚਦੀ ਹੈ ਤਾਂ ਕਈ ਵਾਰੀ ਹੋਰ ਦੁਖਦਾਈ ਹੋ ਜਾਂਦੀ ਹੈ ਜਾਂਦਾ ਹੈ ਜਦੋਂ ਉਹ ਦੂਹਰੇ ਪ੍ਰਵਾਸ ਦੀ ਸ਼ਿਕਾਰ ਹੁੰਦੀ ਹੈ। ਇਸ ਦੂਹਰੇ ਪ੍ਰਵਾਸ ਦੀ ਸਥਿਤੀ ਉਦੋਂ ਪੈਦਾ ਹੁੰਦੀ ਹੈ ਜਦੋਂ ਆਪ ਸਹੁਰੇ ਰਹਿ ਰਹੀ ਇਸ ਨਾਰ ਦਾ ਕੰਤ ਕਿਸੇ ਹੋਰ ਪ੍ਰਦੇਸ਼ ਖੱਟ ਖੱਟਣ ਜਾਂ ਰੁਜ਼ਗਾਰ ਵੱਸ ਤੁਰ ਜਾਂਦਾ ਹੈ। ਹਰੀਏ ਭਰੀਏ ਸਬਜ਼ ਖੰਜੂਰੇ, ਪੱਤਰ ਤੇਰੇ ਕਿਉਂ ਪੀਲੇ ਹੋ, ਕੰਤ ਜਿਨ੍ਹਾਂ ਦੇ ਸਦਾ ਮੁਸਾਫ਼ਰ, ਨਾਰਾਂ ਦੇ ਕਿਆ ਹਿੱਲੇ ਹੋ। ਪੰਜਾਬੀ ਲੋਕ ਧਾਰਾ ਵਿੱਚ ਉਹਨਾਂ ਔਰਤਾਂ ਦੇ ਮਨ ਦੇ ਭਾਵਨਾਵਾਂ ਦੀ ਵੀ ਤਰਜਮਾਨੀ ਕੀਤੀ ਗਈ ਮਿਲਦੀ ਹੈ ਜਿਨ੍ਹਾਂ ਨੂੰ ਜ਼ੋਰਾਵਰ ਜ਼ੋਰ ਨਾਲ ਉਧਾੜ ਕੇ ਲੈ ਗਏ ਹਨ ਤੇ ਫਿਰ ਉਹ ਔਰਤ ਜੋ ਪਹਿਲਾਂ ਹੀ ਵਿਆਹੀ ਹੋਈ ਹੈ ਆਪਣੇ ਸਹੁਰੇ ਨੂੰ ਸਿਜਰ ਛੁਡਾ ਕੇ ਲਿਜਾਣ ਲਈ ਸੁਨੇਹੇ ਦਿੰਦੀ ਦਿਸਦੀ ਹੈ। ਪੰਜਾਬੀ ਲੋਕ ਸਾਹਿਤ ਵਿੱਚ ਲੋਕ ਗੀਤਾਂ ਦੀ ਵੱਡੀ ਭਰਮਾਰ ਉਹ ਹੈ ਜਿਨ੍ਹਾਂ ਵਿੱਚੋਂ ਜ਼ਿਆਦਾਤਰ ਸਿਰਜਣਾ ਔਰਤ ਵੱਲੋਂ ਕੀਤੀ ਗਈ ਹੈ।
ਔਰ ਫਿਲੋਸਫੀ ਨਾਲ ਲੋਕ ਗੀਤਾਂ ਦੇ ਵਿਸ਼ੇ ਵਸਤੂ ਤੋਂ ਸਪਸ਼ਟ ਹੁੰਦਾ ਹੈ ਕਿ ਔਰਤ ਦਾ ਆਪਣੇ ਮੁੱਢਲਿਓਂ ਟਿਕਾਣਿਓਂ ਟੁੱਟਣ ਦਾ ਦਰਦ ਅਤੇ ਵੇਦਨਾ ਉਸ ਅੰਦਰ ਡੂੰਘੀ ਸ਼ਿੱਦਤ ਭਰਦਾ ਹੈ। ਲੋਕ ਗੀਤਾਂ ਦਾ ਇੱਕ ਰੂਪ ਸੁਹਾਗ ਇਸ ਸੰਦਰਭ ਵਿੱਚ ਵਿਸ਼ੇਸ਼ ਧਿਆਨ ਦੀ ਮੰਗ ਕਰਦਾ ਹੈ ਜੋ ਔਰਤ ਦੇ ਇਸ ਪ੍ਰਵਾਸ ਨਾਲ ਵਿਸ਼ੇਸ਼ ਰੂਪ ਵਿੱਚ ਸੰਬੰਧਿਤ ਹੈ। ਇਹ ਔਰਤ ਵੱਲੋਂ ਰਚੇ ਗਾਉਣ, ਔਰਤਾਂ ਵੱਲੋਂ ਹੀ ਤ੍ਰਿੰਝਣਾ ਤੇ ਕੁੜੀ ਵਾਲੇ ਘਰ ਕੁੜੀ ਨਾਲ ਸੰਬੰਧਿਤ ਰਸਮਾਂ ਵੇਲੇ ਗਾਏ ਜਾਂਦੇ ਹਨ। ਸਾਰੇ ਸੁਹਾਗ ਔਰਤ ਨੂੰ ਇਸ ਪ੍ਰਵਾਸ ਲਈ ਮਾਨਸਿਕ ਰੂਪ ਵਿੱਚ ਤਿਆਰ ਕਰਨ ਦਾ ਹੀਲਾ ਹਨ ਜੋ ਰੋਮਾਂਸ ਅਤੇ ਵਿਯੋਗ ਦੇ ਦਰਦ ਨਾਲ ਭਰੇ ਹੋਏ ਹਨ। ਇਹਨਾਂ ਗੀਤਾਂ ਦਾ ਨਾਮਕਰਨ ਸੁਹਾਗ ਆਪਣੇ ਆਪ ਵਿੱਚ ਵਿਸ਼ੇਸ਼ ਅਰਥਾਂ ਦਾ ਧਾਰਨੀ ਹੈ। ਇਹ ਗਾਉਣ ਮਾਂ ਧੀ ਪਿਓ ਤੇ ਧੀ ਦੇ ਹੋਰ ਰਿਸ਼ਤੇਦਾਰਾਂ ਨਾਲ ਸੰਵਾਦ ਹਨ ਜੋ ਧੀ ਨੂੰ ਤੋਰਨ ਦੀ ਜਸਟੀਫਿਕੇਸ਼ਨ ਤਿਆਰ ਕਰਦੇ ਹਨ। ਸਹੁਰੇ ਟੋਲਣ ਦੀ ਲੋੜ, ਸਹੁਰੇ ਘਰ ਦੀ ਰੂਪ ਰੇਖਾ, ਦਾਜ ਦਹੇਜ, ਵਿਯੋਗ ਦਾ ਕਸ਼ਟ ਤੇ ਨਵੇਂ ਟਿਕਾਣੇ ਦਾ ਰੋਮਾਂਸ ਕੁੜੀ ਦੇ ਅੰਦਰ ਭਰਦੇ ਦਿਸਦੇ ਹਨ। ਤ੍ਰਿੰਝਣਾ ਚ ਕੱਤਦੀ ਗਾਉਂਦੀ ਦਾਜ ਤਿਆਰ ਕਰਦੀ ਉਹ ਇਸ ਦੇਸ਼ ਨੂੰ ਛੱਡਣ ਲਈ ਮਾਨਸਿਕ ਰੂਪ ਵਿੱਚ ਤਿਆਰ ਹੋ ਜਾਂਦੀ ਹੈ। ਨਵੇਂ ਟਿਕਾਣੇ ਦੇ ਭੈ ਤੇ ਰੋਮਾਂਸ ਦੇ ਦੁਬੰਧ ਵਿੱਚੋਂ ਪਰਦੇਸ਼ ਨਾਲ ਜੁੜਨ ਦਾ ਹੀਲਾ ਵੀ ਕਰਦੀ ਹੈ। ਕਦਰਾਂ ਕੀਮਤਾਂ ਦੀ ਪੰਡ ਸਿਰ ਤੇ ਰੱਖ ਕੇ ਰਿਸ਼ਤਿਆਂ ਚ ਵਿਚਰਨ ਦੀ ਜਾਂਚ ਦੱਸਦੇ ਸੁਹਾਗ ਮਾਂ ਧੀ ਦੇ ਇੱਕ ਵਿਸ਼ੇਸ਼ ਰਿਸ਼ਤੇ ਨੂੰ ਅਗਰ ਭੂਮੀ ਵਿੱਚ ਲਿਆਉਂਦੇ ਹਨ। ਮਾਂ ਜੋ ਘਰ ਦੇ ਕਾਜ ਸਵਾਰਦਿਆਂ ਧੀ ਦਾ ਦਾਜ ਤਿਆਰ ਕਰਦਿਆਂ ਮੂੰਹ ਨਾਲ ਮੂੰਹ ਲਾ ਗੀਤ ਜੋੜਨ ਤੇ ਗੀਤ ਗਾਉਣ ਦਾ ਹੁਨਰ ਵੀ ਧੀ ਦੇ ਅੰਦਰ ਭਰਤੀ ਜਾਂਦੀ ਹੈ ਕਿਉਂਕਿ ਉਹ ਜਾਣਦੀ ਹੈ ਕਿ ਇਹ ਗੀਤ ਹੀ ਹਨ ਜਿਨ੍ਹਾਂ ਨਾਲ ਪਰਦੇਸ ਵਸਦੀ ਧੀ ਦੇ ਦੁੱਖਾਂ ਨੇ ਰਲ ਬਣਾ ਹੈ। ਇਹ ਗੱਲ ਉਸਦੇ ਸੱਸ ਨਾਲ ਰਿਸ਼ਤੇ ਦੇ ਸਮਾਨ ਅੰਤਰ ਹੋਰ ਵੀ ਪ੍ਰਤੱਖ ਰੂਪ ਵਿੱਚ ਉਭਰਦੀ ਹੈ। ਹਵਾ, ਰਾਹੀ, ਚਿੱਠੀ ਤੇ ਪੰਛੀ ਉਸਦੇ ਕਾਸਦ ਹਨ। ਸੈਨਿਕ, ਜੋਗੀ, ਵਣਜਾਰਾ, ਗੁਜਰੀ ਤੇ ਕੁੰਜਾਂ ਵਿੱਚੋਂ ਉਹ ਆਪਣੇ ਵੈਰਾਗ ਨੂੰ ਆਤਮਸਾਤ ਕਰਦੀ ਹੈ। ਦੇਸ਼ ਪ੍ਰਦੇਸ਼, ਪੇਕੇ ਸਹੁਰੇ, ਤਰੰਜਣ, ਲਾਮ ਤੇ ਪੱਤਣ ਕੁੱਝ ਟਿਕਾਣੇ ਹਨ ਜੋ ਉਸਦੀ ਇਸ ਪ੍ਰਵਾਸ ਨੂੰ ਗੂੜੇ ਅਰਥ ਦਿੰਦੇ ਹਨ। ਪੰਜਾਬੀ ਲੋਕ ਸਾਹਿਤ ਚ ਮਿਲਦੇ ਗੁਜਰੀਆਂ ਦੇ ਗੀਤ ਵਿੱਚ ਬੇਗਾਨਗੀ, ਸਫ਼ਰ ਤੇ ਨਿਥਾਵੇਂ ਹੋਣ ਦੇ ਦਰਦ ਦੀ ਸ਼ਿੱਦਤ ਹੋਰ ਵੀ ਕਮਾਲ ਦੀ ਹੈ। ਪੰਜਾਬ ਦੇ ਇਲਾਕੇ ਮਾਝਾ, ਮਾਲਵਾ, ਦੁਆਬਾ ਤੇ ਪਹਾੜ ਵੀ ਆਪੋ ਆਪਣੀ ਥਾਂ ਦੇਸ਼ ਪ੍ਰਦੇਸ਼ ਬਣ ਕੇ ਉਭਰਦੇ ਹਨ। ਸਾਧਨਾਂ ਦੀ ਘਾਟ ਸਦਕਾ ਇਹ ਹਰ ਕੁੜੀ ਲਈ ਦੂਰ ਦੇਸ਼ ਰਹੇ ਹਨ। ਦੁਆਬੇ ਦੀ ਮੈਂ ਜੰਮੀ ਜਾਈ, ਜੰਗਲ ਦੇਸ਼ ਵਿਆਹੀ, ਕੁਛ ਇਸ ਤਰ੍ਹਾਂ ਦੇ ਐਗਜ਼ਾਮਪਲਸ ਨੇ। ਉਸਦੇ ਹੀ ਸ਼ਬਦਾਂ ਵਿੱਚ ਰੱਬ ਦੀ ਖਿਲਾਰੀ ਚੋਗ ਲਈ ਸਾਰੀ ਉਮਰ ਦੋ ਸੰਸਾਰਾਂ ਵਿੱਚ ਝੂਲਦੀ ਹੈ ਔਰਤ ਜਿਸਦਾ ਵਿਰਾਗ ਦਾ ਸਿਖਰ ਉੱਥੇ ਹੁੰਦਾ ਹੈ ਜਿੱਥੇ ਉਸ ਲਈ ਸਭ ਦੇਸ਼ ਪਰਾਇਆ ਹੋ ਜਾਂਦਾ ਹੈ ਤੇ ਉਹ ਦਾਰਸ਼ਨਿਕ ਅੰਦਾਜ਼ ਵਿੱਚ ਆਖਦੀ ਹੈ ਰੰਗਲੀ ਦੁਨੀਆਂ ਤੋਂ ਮਨ ਸੋਵੇ ਰਾਗੀ ਤੁਰਿਆ ਮੇਲੇ ਹੋਣਗੇ ਸੰਜੋਗੀ ਰਾਮਾ ਨਦੀਆਂ ਦੇ ਨੀਰ ਵਿਛੜੇ। ਸੋ ਇਹ ਉਸਦੀ ਡਾਇਸਪੋਰਿਕ ਸਥਿਤੀ ਦੀ ਸਿਖਰ ਹੈ।